or I feel emotional, drink alcohol पी लो, जाओ drugs लेने लग जाते, I feel emotional, movie देख लो, I feel emotional, book check लो, I feel emotional, friends ना इकट्ठे हो जाओ। तो अपने फीलिंग्स तो ही पंजदे हैं। थोड़े चिर बाद की होगा जो ओवर एक्टिव माइंड होगा, माइंड ਤਾਂ ਇਨਫੋਰਮੇਸ਼ਨ ਚਾਹੁੰਦੀ ਹੈ, ਡਿਸਟਰੈਕਸ਼ਨ ਚਾਹੁੰਦੀ ਹੈ। ਸੋ ਜਿੱਥੇ ਤੁਸੀਂ 30 ਸੈਕਿੰਡਸ ਅਟੈਂਸ਼ਨ ਸਪੈਨ ਰੱਖ ਰਹੇ ਸੀ ਪਹਿਲਾਂ, ਉਹਨੂੰ 10 seconds ਹੋ ਗਈ, because the mind still wants more and more and more। तो माइंड बिजीनेस ਮੰਗਣ ਲੱਗ ਗਿਆ, ਐਂਡ ਅਸੀਂ ਹਾਰਟ ਨੂੰ ਐਂਡ ਆਵਰ ਸੋਲ ਨੂੰ ਬਹੁਤ ਜ਼ਿਆਦਾ ਮਿਨੀਮਾਈਜ਼ ਕਰ ਦਿੱਤਾ। ਆਪਣੇ ਆਪ ਨੂੰ ਕਦੇ ਫੇਸ ਨਾ ਕੀਤਾ ਹੋਵੇ, ਜਿਹੜੇ ਸਾਡੇ ਅੰਦਰ ਇਮੋਸ਼ਨਸ ਜਾਂ ਫੀਲਿੰਗਸ ਆ, ਉਹ ਅਸੀਂ ਉਹਦੇ 'ਤੇ ਪਛਾਣ ਨਹੀਂ ਰੱਖੇ ਐਂਡ ਆਈਡੈਂਟੀਫਾਈ ਨਹੀਂ ਕਰ ਸਕਦੇ ਸਾਡੇ ਅੰਦਰ ਕੀ ਹੈ। ਤਾਂ ਜਦੋਂ ਸਪਿਰਿਚੁਅਲ ਜਰਨੀ ਸ਼ੁਰੂ ਹੋਈ, ਉਦੋਂ ਰਿਅਲਾਈਜ਼ ਕੀਤਾ ਦੈਟ ਟੂ ਬੀ ਅਲੋਨ ਇਜ਼ ਇੰਪੋਰਟੈਂਟ। ਸਮ ਟਾਈਮ ਅਲੋਨ ਕੱਢਣਾ ਬਹੁਤ ਜ਼ਰੂਰੀ ਹੈ, ਆਪਣੇ ਆਪ ਨਾਲ ਬਹਿਣਾ। ਤਾਂ ਨਿਊਟਰੈਲਿਟੀ ਚਾਹੇ ਜਦੋਂ ਉਹ ਫੀਲਿੰਗਸ ਇੰਨੀ ਪਕੜ ਨਹੀਂ ਸੀ ਰੱਖਦੇ, ਫਿਰ ਸਪਿਰਿਚੁਅਲਿਟੀ, ਰੂਹਾਨੀਅਤ ਮਹਿਸੂਸ ਹੋਣ ਲੱਗੀ। ਸੋ ਪਹਿਲਾਂ ਉਹ ਵਿਰਾਗ ਸੀਗਾ ਇਮੋਸ਼ਨਸ ਦਾ, ਜਿਹੜੇ ਅੰਦਰ ਬੈਠੇ ਸੀ ਇਮੋਸ਼ਨਸ, ਜਿਹੜੇ ਪਤਾ ਹੀ ਨਹੀਂ ਸੀ ਐਕਚੁਅਲੀ ਪਹਿਲਾਂ। ਤਾਂ ਉਸ ਤੋਂ ਬਾਅਦ ਫਿਰ ਨਿਊਟਰੈਲਿਟੀ ਐਂਡ ਦੈਨ ਸਪਿਰਿਚੁਅਲਿਟੀ। ਆਲ ਆਫ ਅ ਸਡਨ ਤੁਸੀਂ ਚੇਂਜਸ ਲਿਆਉਣੇ ਪੈਣੇ ਆਪਣੀ ਜ਼ਿੰਦਗੀ 'ਚ। ਜਿੱਥੇ ਤੁਸੀਂ ਮੇਬੀ ਫਰੈਂਡਸ ਨਾਲ ਐਵਰੀ ਵੀਕਐਂਡ ਇਕੱਠੇ ਹੁੰਦੇ ਸੀ ਜਾਂ ਫੈਮਿਲੀ ਨਾਲ, ਹੁਣ ਤੁਹਾਡਾ ਹੋਮਵਰਕ ਹੈ, ਤੁਹਾਡੇ ਰੀਡਿੰਗਸ ਆ, ਤੁਹਾਡਾ ਡਿਸਕੋਰਸ ਸਕੈਜੂਲ ਆ, ਯੂ ਹੈਵ ਟੂ ਫੋਲੋ ਇਟ। ਆਈ ਸੀ। ਸੋ ਤੁਸੀਂ ਇਹ ਕਹਿ ਰਹੇ ਹੋ ਕਿ ਆਪਣੀਆਂ ਫੀਲਿੰਗਸ, ਇਮੋਸ਼ਨਸ ਯਾਨੀ ਕਿ ਭਾਵਨਾਵਾਂ ਨੂੰ ਮਹਿਸੂਸ ਕਰਨਾ ਬਹੁਤ ਜ਼ਰੂਰੀ ਹੈ। ਉਹਨਾਂ ਤੋਂ ਭੱਜਣਾ ਕੋਈ ਹੱਲ ਨਹੀਂ ਹੈ। ਉਹਨਾਂ ਨੂੰ ਮਹਿਸੂਸ ਕਰਦੇ ਹਾਂ ਤਾਂ ਹੀ ਉਹ ਸਾਡੇ ਤੋਂ ਫਿਰ ਰਿਲੀਜ਼ ਹੁੰਦੀਆਂ, ਤਾਂ ਹੀ ਸਾਨੂੰ ਉਹਨਾਂ ਤੋਂ ਛੁਟਕਾਰਾ ਮਿਲਦਾ। ਸਤਿ ਸ਼੍ਰੀ ਅਕਾਲ Sukhy ji, welcome to podcast। Thank you। Good to see you। And as you know, ਆਪਣਾ topic ਹੈਗਾ you're a spiritual teacher, so ਮੈਂ ਤੁਹਾਨੂੰ spirituality related questions ਹੀ ਪੁੱਛਣ ਜਾ ਰਹੀ ਹੈਗੀ ਹਾਂ। And today ਜੋ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ is about the importance of solitude। ਇਕੱਲਾਪਨ ਜਾਂ ਇਕਾਂਤ। Kiran ji, thank you for having me। And actually solitude ਜਾਂ ਇਕਾਂਤ 'ਚ ਬਹਿਣਾ ਬਹੁਤ ਜ਼ਰੂਰੀ ਹੈ, I would say। ਜਦੋਂ ਅਸੀਂ ਰੂਹਾਨੀਅਤ 'ਚ ਡੀਪਰ ਜਾਣਾ ਚਾਹੁੰਦੇ ਹਾਂ, ਸਪਿਰਿਚੁਅਲੀ ਗਰੋ ਹੋਣਾ ਚਾਹੁੰਦੇ ਹਾਂ, ਕਿਉਂਕਿ ਹੁਣ ਸਾਡੇ ਲਾਈਫ ਸਟਾਈਲਸ ਜਿਹੜੇ ਅਸੀਂ ਬਹੁਤ ਡਿਸਟਰੈਕਟਿਡ ਹੋ ਗਏ, distracted with social media, distracted with entertainment, distracted with social lifestyles and ਸਾਡੇ ਕੰਮ, ਤਾਂ ਸਾਨੂੰ ਬਹੁਤ ਘੱਟ ਮੌਕਾ ਮਿਲਦਾ ਆਪਣੇ ਆਪ ਨਾਲ ਬਹਿਣ ਨੂੰ। ਜੇ ਅਸੀਂ ਸਪਿਰਿਚੁਅਲਿਟੀ ਦੀ ਗੱਲ ਕਰ ਰਹੇ ਹਾਂ, ਉਹਦੇ ਲਈ ਤਾਂ ਬਹੁਤ ਜ਼ਰੂਰੀ ਹੈ ਥੋੜ੍ਹਾ ਟਾਈਮ ਆਪਣੇ ਆਪ ਲਈ ਕੱਢਣਾ, ਆਪਣੇ ਆਪ ਨਾਲ ਬਹਿਣਾ। ਬਟ ਈਵਨ ਜੇ ਤੁਸੀਂ ਕਹੋ ਆਪਣੇ ਮੈਂਟਲ ਐਂਡ ਇਮੋਸ਼ਨਲ ਹੈਲਥ ਲਈ, ਉਹਦੇ ਲਈ ਵੀ ਜ਼ਰੂਰੀ ਆ ਟਾਈਮ ਕੱਢਣਾ ਆਪਣੇ ਆਪ ਲਈ। ਸਪਿਰਿਚੁਅਲਿਟੀ 'ਤੇ ਜਾਂਦੇ ਹਾਂ, ਜੋ ਅਸੀਂ ਆਪਣੇ ਆਪ ਨਾਲ ਬੈਠ ਨਹੀਂ ਸਕਦੇ, ਆਪਣੇ ਆਪ ਨੂੰ ਕਦੇ ਫੇਸ ਨਾ ਕੀਤਾ ਹੋਵੇ, ਜਿਹੜੇ ਸਾਡੇ ਅੰਦਰ ਇਮੋਸ਼ਨਸ ਆ ਜਾਂ ਫੀਲਿੰਗਸ ਆ, ਉਹ ਅਸੀਂ ਉਹਦੇ 'ਤੇ ਪਛਾਣ ਨਹੀਂ ਰੱਖੇ ਐਂਡ ਆਈਡੈਂਟੀਫਾਈ ਨਹੀਂ ਕਰ ਸਕਦੇ ਸਾਡੇ ਅੰਦਰ ਕੀ ਹੈ। ਤੋ ਸਪਿਰਿਚੁਅਲੀ ਗਰੋ ਤਾਂ ਹੋ ਹੀ ਨਹੀਂ ਹੋ ਸਕਦੇ, ਕਿਉਂਕਿ ਸਪਿਰਿਚੁਅਲਿਟੀ ਇਜ਼ ਟਰਾਂਸਪੈਰੈਂਸੀ, ਇਟਸ ਐਬਸੋਲੂਟ ਕਨੈਕਸ਼ਨ ਵਿਦ ਸੈਲਫ, minus all of the commotion and distraction from and distractions that are inside of ourselves। So in solitude ਅਸੀਂ ਆਪਣੇ ਆਪ ਨੂੰ ਜਾਣ ਪਾਉਂਦੇ ਹਾਂ। You know, ਅੱਜ ਕੱਲ੍ਹ ਤੁਸੀਂ ਸਹੀ ਕਿਹਾ ਹੈ ਕਿ ਜਿਹੜਾ ਸੋਸ਼ਲ ਮੀਡੀਆ ਜਾਂ whatever, ਵੈਸੇ ਵੀ ਮਤਲਬ ਸੋਸ਼ਲ ਮੀਡੀਆ ਇਜ਼ ਵਨ ਥਿੰਗ, ਬਟ ਵੈਸੇ ਵੀ TV ਜਾਂ ਵੀਡੀਓ ਗੇਮਸ ਅਸੀਂ ਛੋਟੇ ਹੁੰਦੇ ਤੋਂ ਹੀ ਨੋਟਿਸ ਕਰ ਰਹੇ ਹਾਂ। ਐਂਡ ਆਈਵ ਬੀਨ ਨੋਟਿਸਿੰਗ ਅ ਬਿਗ ਡਿਫਰੈਂਸ। ਜਦੋਂ ਅਸੀਂ ਛੋਟੇ ਸੀਗੇ, ਅਸੀਂ ਬਹੁਤ ਵਾਰੀ ਇਕੱਲੇ ਵੀ ਬਹਿਣਾ ਪੈਂਦਾ ਸੀਗਾ, ਅਸੀਂ ਬੈਠ ਵੀ ਜਾਂਦੇ ਸੀ, ਜਾਂ ਬੁੱਕ ਵੀ ਕੋਈ ਪੜ੍ਹ ਲੈਂਦੇ ਸੀ ਜਾਂ ਬੈਠ ਵੀ ਜਾਂਦੇ। ਅੱਜ ਕੱਲ੍ਹ ਤੁਸੀਂ ਕਿਸੇ ਨੂੰ ਵੀ ਦੇਖੋ, ਬੱਚੇ ਟੀਨੇਜਰ ਕਹਿਣਗੇ ਬੋਰ ਹੋ ਗਏ, they just cannot sit doing nothing। It's true। ਸੋ ਇਹ ਇੰਨਾ ਜ਼ਿਆਦਾ ਮੁਸ਼ਕਿਲ ਹੋ ਗਿਆ ਹੁਣ। ਈਵਨ ਬੇਬੀ ਸਿਟਿੰਗ ਜਾਂ ਕੁਝ ਵੀ ਤੁਸੀਂ ਯੂ ਵਾਚ, ਲਾਈਕ ਉਹਨਾਂ ਨੂੰ ਹਰ ਵਕਤ ਆਕਿਊਪਾਈਡ ਰੱਖਣਾ ਪੈਂਦਾ ਹੈ। ਈਵਨ ਐਜ਼ ਅ ਸਕੂਲ ਟੀਚਰ or whatever ਜੋ ਐਕਸਪੀਰੀਅੰਸ, ਕਿ ਹੁਣ sit still and just be with yourself ਵਾਲਾ concept, it's just become harder and harder, it seems like, for everybody to do। It's true। Why is that? It's because now we want instant gratification। You see, immediate results ਚਾਹੁੰਦੇ ਹਰੇਕ ਚੀਜ਼ ਤੋਂ। ਐਂਡ ਹੁਣ ਦੇਖੋ ਜਿਹੜੇ ਬੱਚੇ ਕੋਈ ਵੀ ਫੈਮਿਲੀ 'ਚ ਬੱਚੇ ਦੇਖਦੇ ਆ, ਪੇਰੈਂਟਸ ਬਹੁਤ ਬਿਜ਼ੀ ਹੈ। ਪੇਰੈਂਟਸ ਅੱਗੇ ਸਾਡੇ ਜਿਹੜੇ ਹਾਊਸ ਹੋਲਡ ਸੀਗੇ, ਐਕਸਟੈਂਡਡ ਫੈਮਲੀਜ਼ ਵੀ ਹੁੰਦੇ ਸੀ। ਸੋ ਨਾਟ ਓਨਲੀ ਪੇਰੈਂਟਸ ਹੁੰਦੇ, ਗ੍ਰੈਂਡ ਪੇਰੈਂਟਸ, ਚਾਚੇ ਤਾਏ, ਭੂਆ, ਸਭ ਇੱਕ ਘਰ 'ਚ ਹੁੰਦੇ ਸੀਗੇ।
ਤੋ ਬੱਚਾ ਜੇ ਪੇਰੈਂਟਸ ਬਿਜ਼ੀ ਹੈ ਤੋ ਗ੍ਰੈਂਡ ਪੇਰੈਂਟਸ ਤਾਂ ਸੀਗੇ ਉਹਨਾਂ ਨੂੰ ਐਂਟਰਟੇਨ ਕਰਨ ਨੂੰ ਜਾਂ ਉਹਨਾਂ ਨਾਲ ਖੇਲਣ ਨੂੰ ਜਾਂ ਕੁਛ ਐਜੂਕੇਟ ਕਰਨ ਨੂੰ। ਹੁਣ ਯੂ ਕੁਡ ਸੇ ਆਈਪੌਡ ਜਾਂ ਆਈਫੋਨ ਜਾਂ ਟੀਵੀ, ਉਹ ਗ੍ਰੈਂਡ ਪੇਰੈਂਟ ਹੋ ਗਏ। ਉਹ ਨੈਕਸਟ ਬੇਬੀ ਸਿਟਰ ਇਜ਼ ਸਮ ਕਾਈਂਡ ਆਫ ਡਿਵਾਈਸ। ਡਿਵਾਈਸ ਵਿੱਚ ਕੀ ਹੁੰਦਾ ਜਦੋਂ ਅਸੀਂ ਸਕਰੋਲ ਕਰਨ ਲੱਗ ਜਾਂਦੇ ਆ, ਸਾਡੀ ਅਟੈਂਸ਼ਨ ਸਪੈਨ ਕਿਸ ਇੰਨੀ ਇਨਫੋਰਮੇਸ਼ਨ ਸਾਡੇ ਵੱਲ ਆ ਰਹੀ ਹੈ, ਅਟੈਂਸ਼ਨ ਸਪੈਨ 30 ਸੈਕਿੰਡਸ ਤੋਂ ਜ਼ਿਆਦਾ ਨਹੀਂ ਹੁੰਦੀ। ਵੀ ਸੇ ਓਕੇ ਓਕੇ ਦੇਖ ਲਿਆ ਹੈ, ਨੈਕਸਟ ਦੇਖ ਲਿਆ, ਐਂਡ ਬੱਚੇ ਤਾਂ ਬਹੁਤ ਛੇਤੀ ਸਵਾਈਪ ਕਰਦੇ ਆ। ਸੋ ਬਹੁਤ ਇਨਫੋਰਮੇਸ਼ਨ ਸਾਡੇ ਵੱਲ ਆ ਰਹੀ ਹੈ ਐਂਡ ਉਹ ਬੇਸਿਕਲੀ ਓਵਰਲੋਡ ਆਫ ਇਨਫੋਰਮੇਸ਼ਨ ਹੋ ਗਈ। ਸੋ ਓਵਰ ਐਕਟਿਵ ਮਾਈਂਡ, ਥੋੜ੍ਹੇ ਚਿਰ ਬਾਅਦ ਕੀ ਹੁੰਦਾ ਜਦੋਂ ਓਵਰ ਐਕਟਿਵ ਮਾਈਂਡ ਹੁੰਦਾ, ਮਾਈਂਡ ਤਾਂ ਇਨਫੋਰਮੇਸ਼ਨ ਚਾਹੁੰਦੀ ਹੈ, ਡਿਸਟਰੈਕਸ਼ਨ ਚਾਹੁੰਦੀ ਹੈ। ਸੋ ਜਿੱਥੇ ਤੁਸੀਂ 30 ਸੈਕਿੰਡਸ ਅਟੈਂਸ਼ਨ ਸਪੈਨ ਰੱਖ ਰਹੇ ਸੀ ਪਹਿਲਾਂ, ਉਹਨੂੰ 10 ਸੈਕਿੰਡਸ ਹੋ ਗਈ, ਬਿਕਾਜ਼ ਦ ਮਾਈਂਡ ਸਟਿਲ ਵਾਂਟਸ ਮੋਰ ਐਂਡ ਮੋਰ ਐਂਡ ਮੋਰ। ਤੋ ਮਾਈਂਡ ਬਿਜ਼ੀਨੈਸ ਮੰਗਣ ਲੱਗ ਗਿਆ ਐਂਡ ਅਸੀਂ ਹਾਰਟ ਨੂੰ ਐਂਡ ਆਵਰ ਸੋਲ ਨੂੰ ਬਹੁਤ ਜ਼ਿਆਦਾ ਮਿਨੀਮਾਈਜ਼ ਕਰ ਦਿੱਤਾ। ਸੋ ਬ੍ਰੇਨ, ਇੰਟੈਲੈਕਟ ਐਂਡ ਇਨਫੋਰਮੇਸ਼ਨ ਨੂੰ ਅਸੀਂ ਬਹੁਤ ਇੰਪੋਰਟੈਂਸ ਦੇਤੀ ਐਂਡ ਪ੍ਰਾਇਓਰਿਟੀ ਦੇਤੀ। ਐਂਡ ਸੋ ਹਾਊ ਆਰ ਦ ਬੱਚੇ, ਹਾਊ ਆਰ ਦੇ ਗੋਇੰ ਟੂ ਸਪੈਂਡ ਟਾਈਮ ਅਲੋਨ? ਜਦੋਂ ਅਸੀਂ ਆਲਵੇਜ਼ ਉਹਨਾਂ ਨੂੰ ਐਂਟਰਟੇਨ ਕਰ ਰਹੇ ਹਾਂ, ਤੁਸੀਂ ਪੁੱਤ ਆਹ ਡਿਵਾਈਸ ਲੈ ਲਓ, ਤੁਸੀਂ ਬੋਰਡ ਹੈ ਆਹ ਲੈ ਲਓ, ਯੂ ਨੋ ਲਾਈਕ ਲੁੱਕ ਐਟ ਦਿਸ, ਲੁੱਕ ਐਟ ਦਿਸ, ਲੁੱਕ ਐਟ ਦਿਸ। ਐਂਡ ਸੋ ਅਸੀਂ ਉਹਨਾਂ ਨੂੰ ਡਿਸਟਰੈਕਸ਼ਨ ਕਰਨਾ ਚਾਹੁੰਦੇ, ਡਿਸਟਰੈਕਟ ਕਰਨਾ ਚਾਹੁੰਦੇ ਐਂਡ ਦਿੰਦੇ ਆ ਡਿਵਾਈਸਿਸ ਫॉर दैट। So their mind is in overload, in a very, very fast-paced reactions and absorption. So it wants more and more and more. ਸੋ ਮਤਲਬ ਕਿ ਇਹ ਸਾਰੇ ਡਿਵਾਈਸਿਸ ਸਾਨੂੰ ਆਪਣੀ ਸਟਿਲਨੈਸ ਤੋਂ ਦੂਰ ਲਿਜਾ ਰਹੇ ਹੈ, Yeah, and apne real essence. ਐਸੈਸ ਤੋਂ ਦੂਰ ਲਿਜਾ ਰਹੇ ਹੈ। ਸੋ ਮਤਲਬ ਇਹਨਾਂ ਨੂੰ ਅਸੀਂ ਅਵੋਇਡ ਕਰਨਾ ਚਾਹੀਦਾ ਹੈ ਜਾਂ ਮਿਨੀਮਾਈਜ਼ ਕਰਨਾ ਚਾਹੀਦਾ ਹੈ। ਐਂਡ ਇਕੱਲੇ ਬਹਿਣਾ ਤੁਸੀਂ ਦੱਸ ਰਹੇ ਹੋ ਕਿ ਬਹੁਤ ਜ਼ਰੂਰੀ ਹੈਗਾ ਹੈ ਅਤੇ ਸਪਿਰਿਚੁਅਲ ਗਰੋਥ ਦੇ ਵਿੱਚ। ਤੁਸੀਂ ਆਪਣਾ ਕੋਈ ਪਰਸਨਲ ਐਕਸਪੀਰੀਅੰਸ ਇਹਦੇ ਬਾਰੇ ਦੱਸੋਗੇ? ਤੁਹਾਡੀ ਸਪਿਰਿਚੁਅਲ ਜਰਨੀ ਦੇ ਵਿੱਚ ਤੁਹਾਨੂੰ ਇੱਕ ਸੋਲੀਟਿਊਡ ਵਿੱਚ ਬੈਠਣ ਨਾਲ ਕੋਈ ਬੈਨੀਫਿਟ ਹੋਇਆ, ਜਾਂ ਕਿਸ ਤਰ੍ਹਾਂ ਤੁਸੀਂ ਇਹਨੂੰ ਯੂਟੀਲਾਈਜ਼ ਕੀਤਾ, ਜਾਂ ਕਿੰਨਾ ਟਾਈਮ ਕਰਨਾ ਚਾਹੀਦਾ ਹੈ, ਕਰਨਾ ਪੈਂਦਾ ਸੀ ਟੂ ਸਿਟ ਡਾਊਨ ਐਂਡ? Sure, ਕਿਰਨ ਜੀ, ਜਦੋਂ ਪਹਿਲਾਂ ਅਸੀਂ ਬਚਪਨ 'ਚ ਅਸੀਂ 5 ਸਿਬਲਿੰਗਸ ਹੈ ਐਂਡ ਜਦੋਂ 5 ਸਿਬਲਿੰਗਸ ਆ, ਫਿਰ ਕਜ਼ਨਸ, ਸਾਰੇ ਫੈਮਲੀਜ਼ ਦੇ ਜਦੋਂ ਬੱਚੇ ਇਕੱਠੇ ਹੁੰਦੇ ਸੀਗੇ, ਐਂਡ ਬਿਕਾਜ਼ ਵੀ ਲਿਵਡ ਸੋ ਕਲੋਜ਼ ਟੂਗੇਦਰ, ਅਸੀਂ ਸਰ ਬਹੁਤ ਫੋਕਸ ਕੀਤਾ, ਲਾਈਕ ਈਦਰ ਪੇਰੈਂਟਸ ਨੂੰ ਹੈਲਪ ਕਰਦੇ ਸੀ ਇਨ ਦ ਕਿਚਨ, ਲਾਈਕ ਐਂਡ ਕੰਮ ਕਰਨਾ, ਜਾਂ ਅਸੀਂ ਖੇਲਦੇ ਸੀਗੇ ਹੈ ਨਾ, ਬਾਹਰ ਖੇਲਣਾ। ਐਂਡ ਦੈਟ ਇਜ਼ ਰੀਅਲੀ ਗੁੱਡ ਬਿਕਾਜ਼ ਆਪਾਂ ਬੋਡੀ ਵੀ ਯੂਜ਼ ਕਰਦੇ ਹਾਂ, ਅਸੀਂ ਆਪਣੇ ਲਾਈਕ ਫਿਜ਼ੀਕਲੀ ਐਕਟਿਵ ਵੀ ਹੈ, ਜਾਂ ਹੋਮਵਰਕ ਕਰਨਾ ਜਾਂ ਘਰ ਦੀ ਸਫਾਈ ਕਰਨੀ ਹੈ, ਜਿੱਦਾਂ ਉਦੋਂ ਡਿਮਾਂਡ ਸੀਗੀ ਪੇਰੈਂਟਸ ਦੀ। ਤੋ ਉਦੋਂ ਅਕੇਲਾਪਨ ਨਹੀਂ ਮਹਿਸੂਸ ਕੀਤਾ ਸੀਗਾ, ਨਾ ਹੀ ਅਸੀਂ ਆਪਣੇ ਆਪ ਨਾਲ ਟਾਈਮ ਕੱਢਿਆ ਸੀਗਾ, ਬਿਕਾਜ਼ ਵੀ ਵਾਰ ਸੋ ਬਿਜ਼ੀ ਹੈਵਿੰਗ ਫਨ ਪਲੇਇੰਗ ਵਿਦ ਦ ਸਿਬਲਿੰਗਸ ਔਰ ਕਜ਼ਨਸ, or then doing duties ਜਿਹੜੇ ਸਾਡੇ ਪੇਰੈਂਟਸ ਦੇ ਰਿਕੁਐਸਟ ਉਹਨਾਂ ਦੀ ਡਿਮਾਂਡ ਸੀਗੀ। ਤੋ ਉਦੋਂ ਅਕੇਲੇਪਨ 'ਚ ਕਦੇ ਰਹਿਣ ਦੀ ਓਪਰਚੁਨਿਟੀ ਨਹੀਂ ਸੀਗੀ, ਨਾ ਹੀ ਜ਼ਰੂਰਤ ਸੀ। ਪਰ ਜਦੋਂ ਤੁਹਾਡੀ ਸਪਿਰਿਚੁਅਲ ਜਰਨੀ ਸ਼ੁਰੂ ਹੋਈ, ਜਦੋਂ ਸਪਿਰਿਚੁਅਲ ਜਰਨੀ ਸ਼ੁਰੂ ਹੋਈ, ਐਂਡ ਦੈਨ ਜਦੋਂ ਕੈਨੇਡਾ ਮੂਵ ਹੋਏ, ਉਦੋਂ ਵੀ ਇਨ-ਲॉज ਦੀ ਵੱਡੀ ਫੈਮਿਲੀ ਸੀਗੀ, ਸੋ ਉਹਨਾਂ ਦੇ ਵੀ ਨਾਲ ਕਾਫੀ ਡਿਸਟਰੈਕਸ਼ਨ ਸੀਗੇ, ਸਮ ਡਿਸਟਰੈਕਸ਼ਨ ਹੈ। ਤੋ ਜਦੋਂ ਸਪਿਰਿਚੁਅਲ ਜਰਨੀ ਸ਼ੁਰੂ ਹੋਈ, ਉਦੋਂ ਰਿਅਲਾਈਜ਼ ਕੀਤਾ ਦੈਟ to be alone is important. Some time alone ਕੱਢਣਾ ਬਹੁਤ ਜ਼ਰੂਰੀ ਹੈ, ਆਪਣੇ ਆਪ ਨਾਲ ਬਹਿਣਾ। ਪਹਿਲਾਂ ਮੁਸ਼ਕਿਲ ਲੱਗਾ actually to tell you the truth, because ਜਦੋਂ ਅਸੀਂ ਕੁਛ ਕੀਤਾ ਨਹੀਂ ਹੁੰਦਾ, all the time ਅਸੀਂ ਆਪਣੇ ਆਪ ਨੂੰ ਬਿਜ਼ੀ ਰੱਖਿਆ। ਐਂਡ ਈਵਨ ਜਦੋਂ ਸਪਿਰਿਚੁਅਲਿਟੀ ਤੋਂ ਪਹਿਲਾਂ, ਈਵਨ ਜਦੋਂ ਗੱਡੀ 'ਚ ਬਹਿਣਾ, ਪਹਿਲਾਂ ਥਿੰਕ ਕਰਨਾ ਕਾਲਸ ਰਿਟਰਨ ਕਰਨੇ। So it was always busy, mind was always busy. And then ਜਦੋਂ spirituality 'ਚ ਕਹਿੰਦਾ ਐਕਸਪੀਰੀਅੰਸ ਹੋਣ ਲੱਗ ਗਏ, ਐਂਡ ਆਪਣੇ ਆਪ 'ਚ ਬਹਿਣਾ, ਪਹਿਲਾਂ ਤਾਂ ਬਹੁਤ ਇਮੋਸ਼ਨਲ ਸੀਗਾ ਮੇਰੇ ਲਈ, ਬਹੁਤ ਵਿਰਾਗ ਕਹਿ ਲਓ, ਵਿਰਾਗ ਇਨ ਟਰਮਸ ਆਫ ਜਿਹੜੇ ਮੇਰੇ ਅੰਦਰ ਇਮੋਸ਼ਨਸ ਬੈਠੇ ਸੀ, ਪਹਿਲਾਂ ਉਹ ਉੱਠੇ। ਐਂਡ ਉਹ ਇਨੀਸ਼ੀਅਲੀ ਵਾਜ਼ ਓਵਰਵੈਲਮਿੰਗ, ਲੱਗਦਾ ਸੀਗਾ ਫਿਰ ਓਕੇ ਇਹ ਤਾਂ ਬਹੁਤ ਮੁਸ਼ਕਿਲ ਹੈ, ਬਟ ਹੌਲੀ ਹੌਲੀ ਉਹ ਸਾਰੇ ਫੀਲ ਕਰਨੇ, ਐਕਸਪੀਰੀਅੰਸ ਕਰਨਾ, ਥੋੜ੍ਹਾ ਜਿਹਾ ਲਰਨ ਕੀਤਾ, ਫਿਰ ਇਹਨੂੰ ਐਕਸਪੀਰੀਅੰਸ ਹੋਣ ਦਿਓ, ਉੱਠਣ ਦਿਓ। ਐਂਡ ਜਦੋਂ ਉੱਠਦੇ ਸੀ ਇਮੋਸ਼ਨਸ, ਦੈਨ ਉਹ ਨਿਕਲਦੇ ਆ, ਤਾਂ ਉਹ ਸਾਡੇ 'ਤੇ ਇੰਨਾ ਬੋਝ ਬਣ ਕੇ ਨਹੀਂ ਰਹਿੰਦੇ, ਫਿਰ ਹਲਕਾਪਨ ਮਹਿਸੂਸ ਹੁੰਦਾ ਸੀ ਮਗਰੋਂ।
ਉਸ ਤੋਂ ਬਾਅਦ ਫਿਰ ਜਦੋਂ ਨਿਊਟਰੈਲਿਟੀ 'ਚ ਆਏ, ਜਦੋਂ ਉਹ ਫੀਲਿੰਗਸ ਇੰਨੀ ਪਕੜ ਨਹੀਂ ਸੀ ਰੱਖਦੇ, ਫਿਰ ਸਪਿਰਿਚੁਅਲਿਟੀ, ਰੂਹਾਨੀਅਤ ਮਹਿਸੂਸ ਹੋਣ ਲੱਗੀ। ਸੋ ਪਹਿਲਾਂ ਉਹ ਵਿਰਾਗ ਸੀਗਾ ਇਮੋਸ਼ਨਸ ਦਾ, ਜਿਹੜੇ ਅੰਦਰ ਬੈਠੇ ਸੀ ਇਮੋਸ਼ਨਸ, ਜਿਹੜੇ ਪਤਾ ਹੀ ਨਹੀਂ ਸੀ ਐਕਚੁਅਲੀ ਪਹਿਲਾਂ। ਤਾਂ ਉਸ ਤੋਂ ਬਾਅਦ ਫਿਰ ਨਿਊਟਰੈਲਿਟੀ ਐਂਡ ਦੈਨ ਸਪਿਰਿਚੁਅਲਿਟੀ। ਆਈ ਸੀ। ਸੋ ਤੁਸੀਂ ਉਹ ਕਹਿ ਰਹੇ ਹੋ ਕਿ ਜੋ ਆਪਣੀਆਂ ਫੀਲਿੰਗਸ, ਇਮੋਸ਼ਨਸ ਯਾਨੀ ਕਿ ਭਾਵਨਾਵਾਂ ਨੂੰ ਮਹਿਸੂਸ ਕਰਨਾ ਬਹੁਤ ਜ਼ਰੂਰੀ ਹੈ। ਉਹਨਾਂ ਤੋਂ ਭੱਜਣਾ ਕੋਈ ਹੱਲ ਨਹੀਂ ਹੈ। ਉਹਨਾਂ ਨੂੰ ਮਹਿਸੂਸ ਕਰਦੇ ਹਾਂ ਤਾਂ ਹੀ ਉਹ ਸਾਡੇ ਤੋਂ ਫਿਰ ਰਿਲੀਜ਼ ਹੁੰਦੀਆਂ, ਤਾਂ ਹੀ ਸਾਨੂੰ ਉਹਨਾਂ ਤੋਂ ਛੁਟਕਾਰਾ ਮਿਲਦਾ ਹੈ। ਐਬਸੋਲੂਟਲੀ। ਤੁਸੀਂ ਦੇਖੋ ਹੁਣ ਮੋਸਟ ਆਫ ਸੋਸਾਇਟੀ ਹੈ ਨਾ, ਮੋਸਟ ਜਿਹੜੇ ਇਨਸਾਨ ਕੋਈ ਵੀ ਕਲਚਰ ਤੋਂ, ਕੋਈ ਵੀ ਬੈਕਗਰਾਊਂਡ ਤੋਂ, ਐਨੀਵੇਅਰ ਇਨ ਦ ਵਰਲਡ, ਉਹ ਆਪਣੇ ਇਮੋਸ਼ਨਸ ਤੋਂ ਭੱਜਦੇ ਆ। ਤੋ ਭੱਜਦੇ ਕਿਉਂ ਆ? ਜਾਂ ਉਹ ਆਈ ਫੀਲ ਇਮੋਸ਼ਨਲ ਤਾਂ ਕੁਛ ਖਾ ਲਓ, ਉਹ ਆਈ ਫੀਲ ਇਮੋਸ਼ਨਲ ਡਰਿੰਕ ਐਲਕੋਹਲ ਪੀ ਲਓ, ਜਾਂ ਉਹ ਡਰੱਗਸ ਲੈਣ ਲੱਗ ਜਾਂਦੇ। ਆਈ ਫੀਲ ਇਮੋਸ਼ਨਲ ਮੂਵੀ ਦੇਖ ਲਓ, ਆਈ ਫੀਲ ਇਮੋਸ਼ਨਲ ਬੁੱਕ ਚੱਕ ਲਓ, ਆਈ ਫੀਲ ਇਮੋਸ਼ਨਲ ਫਰੈਂਡਸ ਨਾਲ ਇਕੱਠੇ ਹੋ ਜਾਓ। ਤੋ ਆਪਣੀ ਫੀਲਿੰਗਸ ਤੋਂ ਹੀ ਭੱਜਦੇ ਆ। ਜੇ ਅਸੀਂ 100% ਆਪਣੀ ਫੀਲਿੰਗਸ ਨਾਲ ਬੈਠ ਜਾਓ, ਆਈ ਕਿਡ ਯੂ ਨਾਟ ਕਿਰਨ ਜੀ, ਉਹ ਫੀਲਿੰਗਸ ਤੋਂ ਜਿਹੜੇ ਤੋਂ ਅਸੀਂ ਭੱਜੇ ਆ 10 years ਮੇਬੀ, 1 ਮਿੰਟ ਤੁਸੀਂ ਘੁਮਾ ਕੇ ਉਹਦੇ ਨਾਲ ਬੈਠ ਜਾਓ, ਉਹ ਫੀਲਿੰਗਸ 1 ਮਿੰਟ ਸਾਡੀ ਰਿਲੀਜ਼ ਹੋ ਜਾਂਦੇ। ਜੇ 100% ਉਹਨੂੰ ਮਹਿਸੂਸ ਕਰੋ, ਜੋ 10 ਸਾਲ ਸਾਡੇ ਤੇ ਇੰਨਾ ਬਰਡਨ ਬਣ ਕੇ ਬੈਠਾ, ਉਹ 1 ਮਿੰਟ 'ਚ ਜੇ 100% ਅਸੀਂ ਫੀਲ ਕਰ ਲਓ, ਉਹ ਰਿਲੀਜ਼ ਹੋ ਜਾਂਦਾ। ਸੋ ਵਾਟ ਆਰ ਵੀ ਰਨਿੰਗ ਫਰੋਮ? ourselves। ਤੋ ਉਹੀ ਅਸੀਂ ਇੱਕਦਮ ਐਕਸਪੀਰੀਅੰਸ ਕਰ ਲਓ, ਇਟਸ ਗੋਨ। Wow, that's powerful. That's actually helpful. ਮੈਂ ਪਹਿਲਾਂ ਵੀ ਇਸ ਐਗਜ਼ਾਮਪਲ ਇਹਦੀ ਇੱਕ ਹੋਰ ਸੁਣੀ ਸੀਗੀ, ਬਟ ਚਲੋ we'll get back to this. ਸੋ ਇੱਕ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਸੀ ਕਿ what is the difference between solitude and loneliness in the spiritual journey? ਕਿਉਂਕਿ ਇੱਕ ਤਾਂ ਹੈਗਾ ਹੈ ਕਿ ਇਕਾਂਤ ਅਸੀਂ ਲੱਭਦੇ ਹਾਂ ਤੇ ਇਕੱਲੇ ਬੈਠਣਾ, ਇੱਕ ਹੈਗਾ then sometimes you feel lonely ਕਿ and people in this ਅੱਜ ਕੱਲ੍ਹ ਦੇ ਜ਼ਮਾਨੇ 'ਚ ਵੀ ਲੋਕੀ ਜਿੱਥੇ ਫੈਮਲੀਜ਼ ਦੂਰ ਹੈ, ਕੋਈ ਆਪਣੀ ਜੌਬ ਵਾਸਤੇ ਜਾਂ ਕਿਸੇ ਸਿਲਸਿਲੇ ਵਿੱਚ ਦੂਰ ਕਿ ਦੂਸਰੇ ਸ਼ਹਿਰ ਗਿਆ ਹੋਇਆ, ਆਪਣੇ ਫੈਮਲੀ ਫਰੈਂਡਸ ਹੈ ਨਹੀਂ ਉੱਥੇ। So it's an opportunity to use solitude, but also instead of solitude, a person can start feeling lonely and start feeling sad or depressed. So it difference ਕੀ ਹੈ ਇਹਨਾਂ ਦਾ? The difference between ਜਦੋਂ ਅਸੀਂ ਲੋਨਲੀ ਫੀਲ ਕਰਦੇ ਹਾਂ, ਅਕੇਲਾਪਨ ਮਹਿਸੂਸ ਕਰਦੇ ਹਾਂ, ਅਸੀਂ ਥੋੜ੍ਹੀ ਜਿਹੀ ਵਿਕਟਿਮ ਮੈਂਟੈਲਿਟੀ 'ਚ ਜਾਂਦੇ ਹਾਂ। ਫॉर ਮੀ, ਮੇਰਾ ਕੋਈ ਨਹੀਂ ਹੈਗਾ, ਆਈ ਐਮ ਅਲੋਨ, ਹੈ ਨਾ। ਉਹਦੇ ਨਾਲ ਇੱਕ ਸਟੋਰੀ ਅਸੀਂ ਲਗਾ ਦਿੰਦੇ ਹਾਂ, ਐਂਡ ਦੈਨ ਵੀ ਫੀਲ ਲੋਨਲੀ, ਮੇਰਾ ਕੋਈ ਨਹੀਂ ਹੈਗਾ। ਐਂਡ ਇਹ ਨਹੀਂ ਹੈਗਾ, ਜਿਹੜੇ ਲੋਨਲੀਨੈਸ ਜਿਹੜੀ ਫੀਲ ਕਰਦੇ ਆ, ਉਹ ਸਮਟਾਈਮਸ ਇਕੱਲੇ ਨਹੀਂ ਹੁੰਦੇ, ਸਮਟਾਈਮਸ ਉਹ ਗਰੁੱਪ ਵਿੱਚ ਵੀ ਬੈਠੇ ਅਕੇਲਾਪਨ ਮਹਿਸੂਸ ਕਰਦੇ। Yes, I am not connected. ਕਿ ਮੈਨੂੰ ਕੋਈ ਅੰਡਰਸਟੈਂਡ ਨਹੀਂ ਕਰਦੇ, ਇਹ ਬਿਲਕੁਲ Exactly, lack of connection. So loneliness equates lack of connection actually. ਕਿਉਂਕਿ ਅਸੀਂ ਬਹੁਤ ਸੁਣਿਆ ਲੋਕਾਂ ਤੋਂ ਜਿਹੜੇ ਇਹ ਲੋਨਲੀਨੈਸ ਐਕਸਪੀਰੀਅੰਸ ਕਰਦੇ, ਉਹ ਕਹਿੰਦੇ ਅਸੀਂ ਗਰੁੱਪ ਆਫ ਪੀਪਲ 'ਚ ਵੀ ਲੋਨਲੀ ਹੈ। So that's lack of connection, lack of authentic connection, ਔਰ ਉਹਨਾਂ ਦੇ ਅੰਦਰ ਕੁਝ ਚੱਲ ਰਿਹਾ ਜਿਹੜਾ ਉਹਨਾਂ ਨੇ ਆਪਣੇ ਗਾਰਡ ਕੀਤਾ ਹੈ ਆਪਣੇ ਆਪ ਨੂੰ so strongly that ਉਹ ਕਿਸੇ ਦੇ ਨਾਲ ਕਨੈਕਟ ਹੋ ਹੀ ਨਹੀਂ ਪਾ ਰਹੇ। That is different। ਜਿਹੜੇ ਅਸੀਂ solitude ਆ, ਜਿਹੜੇ ਇਕਾਂਤ 'ਚ ਅਸੀਂ ਉਹ we want to do that। ਅਸੀਂ ਆਪਣੇ ਆਪ ਨਾਲ ਟਾਈਮ ਕੱਢ ਰਹੇ ਹਾਂ, ਸਪੈਂਡ ਕਰ ਰਹੇ ਹਾਂ ਆਪਣੇ ਆਪ ਨਾਲ ਟਾਈਮ, we choose to do that first of all। and ਕਿਉਂ ਕਰ ਰਹੇ ਹਾਂ? ਆਪਣੇ ਆਪ ਨੂੰ ਜਾਣਨ, to go deeper into ourselves। So the end result of being in solitude, ਇਕਾਂਤ 'ਚ ਹੋਣਾ, end result ਹੈ ਅਸੀਂ ਆਪਣੇ ਆਪ ਨੂੰ ਜ਼ਿਆਦਾ ਜਾਣ ਰਹੇ ਹਾਂ। ਲੋਨਲੀਨੈਸ ਹੈਗਾ ਇੱਕ ਬੇਸਿਕਲੀ ਅਸੀਂ ਆਪਣੇ ਆਪ ਨੂੰ ਡਿਸਟਰੈਕਟ ਕੀਤਾ ਜਾਂ ਗਾਰਡ ਕੀਤਾ ਹੈ, ਐਂਡ ਅਸੀਂ ਖੁਦ ਅਥੈਂਟਿਕ ਨਹੀਂ ਹੋ ਪਾ ਰਹੇ ਆਪਣੇ ਆਪ ਨਾਲ, ਐਂਡ ਦੂਜਿਆਂ ਨਾਲ ਵੀ ਕਨੈਕਟ ਨਹੀਂ ਹੋ ਪਾ ਰਹੇ। ਐਂਡ ਲੋਨਲੀਨੈਸ ਡਜ਼ ਨਾਟ ਮੀਨ ਅਸੀਂ ਇਕੱਲੇ ਬੈਠੇ ਹਾਂ। ਲੋਨਲੀਨੈਸ ਕੈਨ ਬੀ ਤੁਸੀਂ ਗਰੁੱਪ 'ਚ ਵੀ ਬੈਠੇ ਤਾਂ ਤੁਸੀਂ ਅਕੇਲਾਪਨ। ਸੋ ਜਿਹੜਾ ਅਸੀਂ ਅਗਰ ਜ਼ਿਆਦਾ ਇਕੱਲੇ ਆਪਣੇ ਆਪ ਨਾਲ ਟਾਈਮ ਕੱਢਦੇ ਹਾਂ, ਲੱਭਦੇ ਹਾਂ, ਫਿਰ ਉਹ ਸਾਡੇ ਰਿਸ਼ਤਿਆਂ 'ਤੇ ਕੀ ਅਸਰ ਹੋਏਗਾ? ਉਹਦੇ ਨਾਲ ਸਾਡੇ ਰਿਸ਼ਤੇ ਮਤਲਬ ਕੀ ਉਹ ਬੈਟਰ ਹੋ ਜਾਣਗੇ ਕੀ ਉਹ ਕਹਿਣਗੇ ਲੈ ਇਹ ਤਾਂ ਘੁਲਦੀ ਮਿਲਦੀ ਨਹੀਂ, ਇਹ ਤਾਂ ਇਕੱਲੀ ਬੈਠੀ ਰਹਿੰਦੀ, ਇਹ ਤਾਂ ਮਿਲਣਾ ਕਹਿੰਦਾ ਨਹੀਂ। ਲਾਈਕ ਦੋਨੋਂ ਪਾਸੇ ਵੀ ਹੋ ਸਕਦਾ ਨਾ, ਪੋਜ਼ੀਟਿਵ ਵੀ ਹੋ ਸਕਦਾ ਜਾਂ ਨੈਗੇਟਿਵ ਰਿਜ਼ਲਟ ਹੋ ਸਕਦਾ। ਸੋ ਵਾਟ ਡੂ ਯੂ ਸੇ ਕਿਵੇਂ ਹੋਏਗਾ, ਕਿਵੇਂ ਹੋਏਗਾ? ਕਿਉਂਕਿ ਮੈਨੂੰ ਕਨਫਿਊਜ਼ਨ ਹੈ ਵੀ ਉਹ ਪੋਜ਼ੀਟਿਵ ਵੀ ਹੋ ਸਕਦਾ ਕਿ ਨੈਗੇਟਿਵ। ਕਿਰਨ ਜੀ, ਜਦੋਂ ਅਸੀਂ ਆਪਣੇ ਆਪ ਨਾਲ ਪਹਿਲਾਂ ਟਾਈਮ ਸਪੈਂਡ ਕਰਨ ਲੱਗ ਜਾਂਦੇ, ਔਰ ਈਵਨ ਤੁਸੀਂ ਕਹਿ ਸਕਦੇ ਸਾਡੇ ਅੰਦਰ ਚੇਂਜਿਸ ਆਉਣ ਲੱਗ ਜਾਂਦੇ। ਚੇਂਜਿਸ ਮਤਲਬ ਇਫ ਅਸੀਂ ਪਹਿਲਾਂ ਰਿਲੀਜੀਅਸ ਜਾਂ ਸਪਿਰਿਚੁਅਲ ਨਹੀਂ ਸੀਗੇ, ਈਵਨ ਜਦੋਂ ਰਿਲੀਜਨ 'ਚ ਕਈ ਉੱਧਰ ਨੂੰ ਤੁਰਦੇ ਆ, ਇੱਕਦਮ ਐਕਸਟ੍ਰੀਮ ਚੇਂਜ ਸਾਡੇ 'ਚ ਆ ਜਾਂਦੀ ਆ।
ਰਿਲੇਟਿਵਸ ਐਂਡ ਫਰੈਂਡਸ ਨੂੰ ਮੁਸ਼ਕਿਲ ਲੱਗਦਾ ਹੀ ਹੈ। ਇਟ ਇਜ਼ ਅ ਚੇਂਜ। ਤੋ ਕਹਿੰਦੇ ਹੁੰਦੇ ਨਾ ਜਿਹੜੇ ਫੈਮਿਲੀ ਆ ਆਲਵੇਜ਼ ਤੁਹਾਨੂੰ ਤੁਹਾਡੇ ਪਾਸਟ ਤੇ ਤੁਹਾਨੂੰ ਜੱਜ ਕਰੋਗੇ। ਜਿਹੜੇ ਫਰੈਂਡਸ ਆ ਉਹ ਤੁਹਾਡੇ ਕਰੰਟ ਹਾਊ ਯੂ ਆਰ ਰਾਈਟ ਨਾਓ ਉਹ ਦੇਖਦੇ ਆ ਫਿਰ ਤੁਸੀਂ ਕੌਣ ਆ, ਤੁਹਾਡੇ ਨਾਲ ਟਾਈਮ ਹੁਣ ਸਪੈਂਡ ਕਰਨਾ। ਹੂ ਕੇਅਰਸ ਅਬਾਊਟ ਪਾਸਟ, ਹੂ ਕੇਅਰਸ ਅਬਾਊਟ ਫਿਊਚਰ। ਜਿਹੜੇ ਤੁਹਾਡੇ ਗੁਰੂ ਆ ਆਲਵੇਜ਼ ਤੁਹਾਨੂੰ ਦੇਖੋਗੇ ਤੁਸੀਂ ਕਿੱਥੇ ਆ ਤੇ ਤੁਹਾਨੂੰ ਕਿੱਥੇ ਲੈ ਕੇ ਜਾਣਾ। ਤੋ ਜਿਹੜੇ ਹੁਣ ਤੁਸੀਂ ਫੈਮਿਲੀ ਐਂਡ ਰਿਲੇਟਿਵਸ ਦੀ ਗੱਲ ਕੀਤੀ ਆ ਉਹਨਾਂ ਨੂੰ ਆਲਵੇਜ਼ ਮੁਸ਼ਕਿਲ ਲੱਗੂਗਾ ਜੀ ਤੁਸੀਂ ਇੱਕਦਮ ਚੇਂਜ ਹੋ ਗਏ, ਤੁਸੀਂ ਆਪਣੇ ਆਪ ਨਾਲ ਟਾਈਮ ਸਪੈਂਡ ਕਰਨ ਲੱਗ ਗਏ ਐਂਡ ਉਹਨਾਂ ਨੂੰ ਇਹੀ ਮਤਲਬ ਆ ਫਿਰ ਤੁਹਾਡੇ ਨਾਲ ਬਹਿਣਾ, ਅਸੀਂ ਪਾਰਟੀਆਂ ਕਰਨੇ ਆ ਜਾਂ ਸਾਡੇ ਫੰਕਸ਼ਨਸ ਤੇ ਆਓ। ਆਫ ਕੋਰਸ ਉਹਨਾਂ ਨੂੰ ਡਿਫਿਕਲਟ ਪਹਿਲਾਂ ਲੱਗੂਗਾ, ਪਰ ਜਿੱਦਾਂ ਤੁਸੀਂ ਚੇਂਜ ਹੋਣ ਲੱਗੋਗੇ ਐਂਡ ਜੇ ਤੁਸੀਂ ਬੈਟਰਲੀ ਚੇਂਜ ਹੋਗੇ, ਤੁਹਾਡੇ ਅੰਦਰ ਪੋਜ਼ਿਟਿਵਿਟੀ ਆ ਰਹੀ ਹੈ, ਤੁਸੀਂ ਗਰੋ ਹੋ ਰਹੇ ਆ, ਤੁਹਾਡੇ ਅੰਦਰ ਤੁਹਾਡੇ ਨਾਲ ਕਨੈਕਸ਼ਨ ਡੀਪਰ ਹੋ ਰਿਹਾ ਐਂਡ ਤੁਸੀਂ ਉਹਨਾਂ ਨੂੰ ਵੀ ਕੁਛ ਸਲੋਲੀ ਐਂਡ ਸ਼ੋਲੀ ਉਹਨਾਂ ਤੇ ਵੀ ਇਨਫਲੂਐਂਸ ਹੋਗਾ, ਦੈਨ ਦੇ ਐਕਸੈਪਟ ਇਟ ਐਂਡ ਦੇ ਸਟਾਰਟ ਲਾਈਕਿੰਗ ਇਟ। ਪਰ ਕੋਈ ਵੀ ਚੇਂਜਸ ਹਨ, ਤੁਸੀਂ ਦੇਖੋ ਈਵਨ ਸਕੂਲ ਜਾਣਾ ਹੋਵੇ ਐਂਡ ਤੁਸੀਂ ਕੋਰਸ ਲਈ ਸਾਈਨ ਅਪ ਕੀਤਾ ਹੈ, ਆਲ ਆਫ ਅ ਸਡਨ ਤੁਸੀਂ ਚੇਂਜਸ ਲਿਆਉਣੇ ਪੈਣੇ ਆਪਣੀ ਜ਼ਿੰਦਗੀ 'ਚ। ਜਿੱਥੇ ਤੁਸੀਂ ਮੇ ਬੀ ਫਰੈਂਡਸ ਨਾਲ ਐਵਰੀ ਵੀਕਐਂਡ ਇਕੱਠੇ ਹੁੰਦੇ ਸੀ ਜਾਂ ਫੈਮਿਲੀ ਨਾਲ, ਹੁਣ ਤੁਹਾਡਾ ਹੋਮਵਰਕ ਹੈ, ਤੁਹਾਡੇ ਰੀਡਿੰਗਸ ਆ, ਤੁਹਾਡਾ ਕੋਰਸ ਸਕੇਜੂਲ ਆ, ਯੂ ਹੈਵ ਟੂ ਪੁੱਲ ਅਵੇ, ਯੂ ਨੋ ਲਰਨ ਦ ਟੋਪਿਕ ਰਾਈਟ। ਸੋ ਇਟਸ ਦ ਸੇਮ ਥਿੰਗ ਜਦੋਂ ਤੁਸੀਂ ਇਹ ਕੋਰਸ ਆ ਆਫ ਯੋਰ ਸੈਲਫ ਐਂਡ ਹੁਣ ਤੁਹਾਨੂੰ ਥੋੜਾ ਟਾਈਮ ਇਹਦੇ ਲਈ ਕੱਢਣਾ ਪੈਣਾ, ਯੂ ਹੈਵ ਟੂ। ਹੁਣ ਥੋੜਾ ਮੇਰੇ ਖਿਆਲ ਅੰਡਰਸਟੈਂਡਿੰਗ ਲੋਕਾਂ 'ਚ ਵੀ ਜ਼ਿਆਦਾ ਹੋ ਗਈ ਹੈ, ਕਿਉਂਕਿ ਘਰ ਦੇ ਵਿੱਚ ਵੀ ਨਹੀਂ ਤਾਂ ਇਸ ਤਰ੍ਹਾਂ ਹੁੰਦਾ ਸੀ ਵੀ ਜੇ ਹੁਣ ਮੇਰੇ ਵਰਗਾ ਕੋਈ ਬੈਠ ਕੇ ਥੋੜ੍ਹੀ ਦੇਰ ਬੈਠਣਾ ਚਾਹੁੰਦਾ, ਅਗਲਿਆਂ ਨੂੰ ਲੱਗਦਾ ਵੀ ਇਹ ਕੰਮ ਕਰਨ ਦੀ ਮਾਰੀ ਉੱਥੇ ਬਹਿ ਗਈ, ਉੱਠ ਕੇ ਕੰਮ ਕਰੋ, ਨਾ ਕਿ ਬੈਠ ਜਾਓ ਜਾ ਕੇ, ਯੂ ਨੋ ਕਾਈਂਡ ਆਫ ਥਿੰਗ। ਸੋ ਦੈਟ ਵੇ ਆਈ ਥਿੰਕ ਹੁਣ ਇਫ ਵੀ ਸੇ ਮੈਡੀਟੇਸ਼ਨ ਕਰ ਰਹੇ ਹਾਂ, ਮੇਬੀ ਪੀਪਲ ਵਿਲ ਸੇ ਓਕੇ ਚਲੋ let this person have that time. So meditation or just sitting alone, in it to see ki difference, are they connected, are they similar, ki alag alag cheez hai ਇਹਨਾਂ ਦਾ ਆਪਸ 'ਚ। ਮੈਡੀਟੇਸ਼ਨ ਸਮਟਾਈਮਸ ਸੋ ਡਿਪੈਂਡ ਹੈ, ਜਿੱਦਾਂ ਤੁਸੀਂ ਹੁਣ ਮੈਡੀਟੇਸ਼ਨ ਇਹ ਵੀ ਹੋ ਸਕਦੀ ਸਿਮਰਨ ਕਰ ਰਹੇ ਆ, ਸਾਹ 'ਤੇ ਧਿਆਨ ਕਰ ਰਹੇ ਆ, ਤੁਸੀਂ ਆਪਣੀ ਥਰਡ ਆਈ 'ਤੇ ਫੋਕਸ ਕਰ ਰਹੇ ਆ, ਜਿਹੜੀ ਪਲਸ ਮੈਡੀਟੇਸ਼ਨ ਅਸੀਂ ਕਰਾਉਂਦੇ ਆ ਉਹ ਕਰ ਰਹੇ ਆ, ਐਂਡ ਦੈਟ ਇਜ਼ ਟੂ ਗੋ ਇਨ ਟੂ ਹਾਇਰ ਸਟੇਟਸ ਆਫ ਸਪਿਰਿਚੁਅਲਿਟੀ। ਤੁਸੀਂ ਆਪਣੀ ਰੂਹਾਨੀਅਤ ਵਧਾਉਣਾ ਚਾਹੁੰਦੇ ਆ, ਕੰਟੈਂਪਲੇਸ਼ਨ ਆ ਵਾਟਸ ਗੋਇੰਗ ਔਨ ਇਨ ਮੀ ਨਾਓ, ਮੇਰੇ ਅੰਦਰ ਕੀ ਚੱਲ ਰਿਹਾ ਰਾਈਟ ਨਾਓ, and you want to deal with that. Eventually ਉਹ ਵੀ ਤੁਹਾਡੀ ਰੂਹਾਨੀਅਤ ਵਧਾਊਗੀ, ਕਿਉਂਕਿ ਅਵੇਅਰਨੈਸ ਬਹੁਤ ਜ਼ਰੂਰੀ ਹੈ। ਅਵੇਅਰਨੈਸ of what's going on in me is very important too. So ਹਾਂਜੀ ਤੁਸੀਂ ਕਹਿ ਸਕਦੇ ਦੋ ਅਲੱਗ ਚੀਜ਼ਾਂ ਆ, but both are helping ਸਾਨੂੰ to be better people, to grow spiritually ਤੇ ਆਪਣੇ ਆਪ ਨੂੰ ਜਾਣਨ 'ਚ। ਰੱਬ ਕਿੱਥੇ ਵੱਸਦੇ ਆ? ਰੱਬ ਤਾਂ ਅੰਦਰ ਹੀ ਵੱਸਦੇ ਆ ਨਾ। ਤੁਸੀਂ ਕੰਟੈਂਪਲੇਟ ਕਰਕੇ ਉਹ ਜਾਣ ਲਓ, ਫਿਰ ਮੈਡੀਟੇਟ ਕਰਕੇ ਉਹ ਜਾਣ ਲਓ, ਐਂਡ ਹੈਂਡ ਇਨ ਹੈਂਡ ਇਹ ਪ੍ਰੈਕਟਿਸਿਸ ਇਵੈਂਚੁਅਲੀ ਦੋਨੋਂ ਚੱਲੋਗੇ ਨਾਲ ਦੀ ਨਾਲ। I see. ਤੇ what about ਇਹਦੇ ਲਈ long periods of silence and solitude ਚਾਹੀਦੀ ਹੈ ਕਿ short periods ਨਾਲ ਵੀ ਬੰਦਾ ਕਰ ਸਕਦਾ ਹੈ, ਕੋਈ ਫਾਇਦਾ ਮਿਲ ਸਕਦਾ ਹੈ? I would say ਜੇ ਤੁਸੀਂ ਕਦੇ ਆਪਣੇ ਆਪ ਨਾਲ ਬੈਠੇ ਨਹੀਂ ਹੈ, ਮਤਲਬ ਸ਼ਾਰਟ ਪੀਰੀਅਡਸ ਇਜ਼ ਫਾਈਨ। ਈਵਨ ਤੁਸੀਂ ਬੈਠੋ ਨਾ, ਗੋ ਫॉर ਅ ਵਾਕ ਇਨ ਨੇਚਰ, 5 ਮਿੰਟਸ ਤਾਂ ਈਜ਼ੀ ਲੰਘ ਜਾਂਦੇ। ਤੁਸੀਂ ਗੋ ਫॉर ਅ ਆਵਰ ਵਾਕ ਇਨ ਨੇਚਰ, ਉਹ ਥੋੜ੍ਹਾ ਜਿਹਾ ਈਜ਼ੀਅਰ ਹੋ ਜਾਂਦਾ, ਕਿਉਂਕਿ ਤੁਸੀਂ ਵਾਕਿੰਗ ਕਰ ਰਹੇ ਆ ਯੂ ਐਂਡ ਤੁਸੀਂ ਤੁਹਾਡੇ ਕੋਲ ਨੇਚਰ ਹੈ ਦੇਖਣ ਨੂੰ, ਐਂਡ ਥੋਟਸ ਆਓਗੇ ਜਾਓਗੇ ਐਂਡ ਅਵੇਅਰਨੈਸ 'ਚ ਰਹਿਣਾ। ਸਲੋਲੀ ਕੀ ਹੋਊਗਾ ਜਦੋਂ ਤੁਸੀਂ ਆਪਣੇ ਆਪ ਨਾਲ ਵਾਕਿੰਗ ਟਾਈਮ ਸਪੈਂਡ ਕਰ ਰਹੇ ਆ ਨੇਚਰ, ਜਾਂ ਵਾਕਿੰਗ ਕਰ ਰਹੇ ਆ, ਜਾਂ ਜਸਟ ਅਵੇਅਰ ਆਫ ਦ ਥੋਟਸ, ਤੁਸੀਂ ਸਲੋਲੀ ਆਪਣੇ ਕੁਆਇਟਨੈਸ 'ਚ ਬੈਠ ਸਕਦੇ ਆ। ਯੂ ਕੈਨ ਯੂਜ਼ ਟੂ ਯੂ ਵਾਂਟ ਇਟ ਐਕਚੁਅਲੀ, ਐਂਡ ਉਹ ਜਿਹੜੇ 5 ਮਿੰਟਸ ਦੇ ਨਾਲ ਤੁਸੀਂ ਸ਼ੁਰੂਆਤ ਕੀਤੀ ਸੀ ਆਪਣੇ ਆਪ ਨਾਲ ਬਹਿਣਾ, ਹੁਣ 10 ਮਿੰਟਸ ਹੋ ਗਏ, ਹੁਣ 15 ਮਿੰਟਸ ਹੋ ਗਏ, ਹੁਣ 20 ਮਿੰਟਸ ਹੋ ਗਏ। ਤੋ more time the better you spend with yourself, and ਜੋ ਤੁਸੀਂ ਪਹਿਲਾਂ ਆਪਣੇ ਆਪ ਨਾਲ ਬਹਿਣ ਤੋਂ ਡਰਦੇ ਸੀਗੇ, slowly I want to spend time with myself, I need me time। ਬੱਚੇ ਨਹੀਂ ਕਹਿ ਦਿੰਦੇ ਨਾ I need me time, you will want the me time। ਜਿਹੜੇ ਐਕਚੁਅਲੀ 올ਡ ਜਨਰੇਸ਼ਨ ਆ ਉਹ ਟਾਈਮ ਆਪਣੇ ਲਈ ਕੱਢਣ ਨੂੰ ਬਹੁਤ ਡਰਦੇ ਆ। ਪਹਿਲਾਂ ਤਾਂ ਕਹਿੰਦੇ ਆ ਦੂਜਿਆਂ ਦੇ ਜੱਜਮੈਂਟ ਤੋਂ ਡਰਦੇ ਆ, ਫਿਰ ਆਪਣੇ ਆਪ ਤੋਂ ਡਰਦੇ ਆ, ਫਿਰ ਮੇਰੇ ਅੰਦਰ ਕਿਹੜੀ ਸੋਚ ਭਾਵਨਾ ਉੱਠੂਗੇ। ਤੋ ਸਲੋਲੀ ਜਦੋਂ ਆਪਾਂ ਇਹ ਯੂਜ਼ ਟੂ ਹੋ ਗਿਆ ਆਪਣੇ ਆਪਣਾ ਟਾਈਮ ਸਪੈਂਡ ਕਰਨੇ, ਅਸੀਂ ਇੰਜੋਏ ਕਰੂੰਗੇ, ਕਿਉਂਕਿ ਉਹ ਰੱਬ ਨੂੰ ਐਕਸਪੀਰੀਅੰਸ ਕਰਨਾ, ਯੂ ਹੈਵ ਟੂ ਗੋ ਇਨ।
ਨਾ ਰਾਮ ਮੰਦਰ ਨਾ ਮਸੀਤ ਮੇਰੇ ਬੁੱਕਲ ਦੇ ਵਿੱਚ ਚੋਰ, ਤਾਂ ਅਸੀਂ ਅੰਦਰ ਹੀ ਨਹੀਂ ਜਾਓਗੇ, ਰੱਬ ਨੂੰ ਕਿੱਦਾਂ ਐਕਸਪੀਰੀਅੰਸ ਕਰੋ। ਬਿਲਕੁਲ ਬਿਲਕੁਲ ਬਿਲकुल ਸੋ ਕੋਈ ਪ੍ਰੈਕਟਿਸਿਸ, ਕੋਈ ਟੈਕਨੀਕਸ, ਕੋਈ ਮੈਥਡਸ, ਕੋਈ ਟੂਲਸ ਜਾਂ ਇਹੋ ਜਿਹਾ ਕੁਝ ਤੁਸੀਂ ਰეკਮੈਂਡ ਕਰਦੇ ਹੋ ਫॉर ਪੀਪਲ ਜਿਨ੍ਹਾਂ ਨੂੰ ਅਦਰਵਾਈਜ਼ ਕਰਨਾ ਨਹੀਂ ਆਉਂਦਾ, ਕਦੀ ਕੀਤਾ ਨਹੀਂ ਹੈ ਐਂਡ ਦੇ ਫਾਈਂਡ ਇਟ ਡਿਫਿਕਲਟ ਆਪਣੇ ਆਪ ਨਾਲ ਬਹਿਣਾ, ਸੋ ਕਿਵੇਂ ਸ਼ੁਰੂਆਤ ਕਰਨੀ ਚਾਹੀਦੀ ਹੈ? ਸੋ ਜਿਹੜੇ ਸਾਡੇ ਕੈਂਪਸ ਆ, ਅਸੀਂ 8 ਦਿਨਾਂ ਦੇ ਕੈਂਪ ਲਾਉਂਦੇ ਜਿਹੜੇ ਫ੍ਰੀ ਆ, ਉਹਦੇ ਵਿੱਚ ਕਾਫੀ ਡੇ ਬਾਈ ਡੇ ਅਸੀਂ ਟੂਲਸ ਐਂਡ ਟੈਕਨੀਕਸ ਸਿਖਾਉਂਦੇ ਆ, ਜਿੱਥੇ ਐਂਡ ਤੇ ਉਹ ਆਪਣੇ ਆਪ ਨਾਲ ਲਾਈਕ ਬੇਸਿਕਲੀ ਐਕਸਾਈਟਿਡ ਹੋ ਗਏ ਆਪਣੇ ਆਪ ਨਾਲ ਟਾਈਮ ਸਪੈਂਡ ਕਰਨੇ ਨੂੰ। ਬਟ ਫॉर ਨਾਓ ਜਿੱਦਾਂ ਹੁਣ ਜੇ ਸਮਾਲ ਸਟੈਪਸ ਦੱਸਣੇ ਹੋਣ, ਗੋ ਫॉर ਅ ਵਾਕ, ਉਹ ਨੇਚਰ 'ਚ ਟਾਈਮ ਸਪੈਂਡ ਕਰੋ। ਈਵਨ ਅੱਧਾ ਘੰਟਾ ਤੁਸੀਂ ਰੋਜ਼ ਟਾਈਮ ਸਪੈਂਡ ਕਰਦੇ ਨੇਚਰ 'ਚ, ਉਹ ਵਧੀਆ ਲੱਗੂਗਾ ਸਾਨੂੰ, ਐਂਡ ਵੀ ਵਿਲ ਯੂਜ਼ ਟੂ ਹੋ ਜਾਓਗੇ ਫਿਰ, ਲਾਈਕ ਨੋ ਮੈਂ ਆਪਣੇ ਆਪ ਨਾਲ ਅੱਧਾ ਘੰਟਾ ਕੱਢਣਾ ਟਾਈਮ। ਜੇ ਤੁਸੀਂ ਬਹਿੰਦੇ ਆ ਜਸਟ 5 ਮਿੰਟਸ ਇਨੀਸ਼ੀਅਲੀ, ਪਹਿਲਾਂ ਤੁਸੀਂ ਆਪਣੇ ਸਾਹ 'ਤੇ ਧਿਆਨ ਲਾਓ, ਅੰਦਰ ਨੂੰ ਜਦੋਂ ਸਾਹ ਜਾਂਦਾ ਉਹਦੇ ਨੂੰ ਫੀਲ ਕਰੋ, ਸਾਹ ਜਦੋਂ ਕੱਢਦੇ ਉਹਨੂੰ ਫੀਲ ਕਰੋ, ਲਾਈਕ ਇੱਕ ਹੋ ਜਾਓ, ਇੱਕ ਸੈਕਿੰਡ 'ਚ ਉਸ ਸਾਹ ਦੇ ਨਾਲ। ਜੇ ਉਹ ਵੀ ਤੁਹਾਨੂੰ ਮੁਸ਼ਕਿਲ ਆ, ਤੁਸੀਂ ਆਪਣੇ ਮੂਹਰੇ ਕੋਈ ਕੈਂਡਲ ਲਗਾ ਲਓ, ਤਾਂ ਕੈਂਡਲ ਫਲੇਮ ਨੂੰ ਹੀ ਦੇਖੋ, 100% ਕੈਂਡਲ ਫਲੇਮ ਨੂੰ ਦੇਖੋ, ਐਂਡ ਉਹ ਵੀ ਤੁਹਾਨੂੰ ਇਸ ਮੂਮੈਂਟ 'ਚ ਲੈ ਆਊਗਾ। ਜੇ ਤੁਸੀਂ ਉਸ ਵੇਲੇ ਇਮੋਸ਼ਨਸ ਫੀਲ ਕਰਦੇ ਆ ਜਾਂ ਵਿਰਾਗ ਉੱਠਦਾ ਹੈ, ਉਹ ਡੋਂਟ ਫਾਈਟ ਇਟ, ਲੈਟ ਇਟ ਬੀ, ਫੀਲ ਕਰ ਲਓ, ਇਮੋਸ਼ਨਸ ਉੱਠਣ ਦਿਓ, ਇਟਸ ਓਕੇ। ਜੋ ਸਾਡੇ ਅੰਦਰ ਹੈ ਉਹ ਕਲੀਨ ਹੋਣਾ ਹੀ ਪੈਣਾ ਆ। ਜੇ ਜਿਹੜੇ ਇਹ ਜਾਲੇ ਸਾਡੇ ਦਿਲ ਦੇ ਆਲੇ ਦੁਆਲੇ ਜੰਮੇ ਆ ਪਤਾ ਨਹੀਂ ਕਿੰਨੇ ਸਾਲਾਂ ਦੇ, ਉਹਦੀ ਸਫਾਈ ਹੋਊਗੀ ਹੌਲੀ ਹੌਲੀ। ਤਾਂ ਸਫਾਈ ਕਿੱਦਾਂ ਹੋਊਗੀ? ਰੋ ਕੇ ਹੀ, ਫੀਲ ਕਰਨਾ ਹੀ ਪੈਣਾ ਉਹਨਾਂ ਨੂੰ, ਫੀਲ ਕਰੋਗੇ ਇਵੈਂਚੁਅਲੀ ਅਸੀਂ ਰੱਬ ਨੂੰ ਮਹਿਸੂਸ। ਐਕਸਲੈਂਟ, ਥੈਂਕ ਯੂ। ਤੇ ਜਿਹੜਾ ਆਊਟਰ ਵਰਲਡ ਨਾਲ ਬਾਕੀ ਰਿਸ਼ਤਿਆਂ 'ਚ ਵੀ ਤੁਸੀਂ ਮਤਲਬ ਹੌਲੀ ਹੌਲੀ ਯੂ ਆਰ ਸੇਇੰਗ ਕਿ ਬੈਟਰ ਹੋਏਗਾ? ਸਮ ਦੇਖੋ, ਜਦੋਂ ਤੁਸੀਂ ਸਪਿਰਿਚੁਅਲ ਪਾਥ ਤੇ ਤੁਰਦੇ ਆ, ਕਈ ਵਾਰੀ ਇੱਦਾਂ ਵੀ ਹੋ ਜਾਂਦਾ, ਫਿਰ ਤੁਸੀਂ ਆਪਣੇ ਅੰਦਰ ਜਾ ਰਹੇ ਤਾਂ ਜਿਹੜੇ ਰਿਲੇਸ਼ਨਸ਼ਿਪਸ ਤੁਹਾਡੇ ਜਿਹੜੇ ਸੀਗੇ, ਜਿੱਥੇ ਤੁਸੀਂ ਸੀਗੇ ਉਸ ਲੈਵਲ ਦੇ ਰਿਲੇਸ਼ਨਸ਼ਿਪ ਸੀਗੇ, ਜਦੋਂ ਤੁਸੀਂ ਆਪਣੇ ਅੰਦਰ ਜਾਣ ਲੱਗਦੇ ਤੁਸੀਂ ਚੇਂਜ ਹੋਣ ਲੱਗ ਜਾਂਦੇ। ਕਈ ਰਿਲੇਸ਼ਨਸ਼ਿਪਸ ਵੀ ਚੇਂਜ ਹੋ ਜਾਂਦੇ ਆ, ਕਈ ਵਾਰੀ ਤੁਸੀਂ ਦੇਖੋਗੇ ਤੁਹਾਡੇ ਫਰੈਂਡ ਸਰਕਲ ਬਦਲਣ ਲੱਗ ਜਾਂਦਾ, ਕਿਉਂਕਿ ਹੁਣ ਜਿੱਥੇ ਤੁਸੀਂ ਗਰੋ ਹੋ ਗਏ ਆ ਉਹ ਉਸ ਲੈਵਲ ਦੇ ਨਹੀਂ ਹੈ, ਉਹਨਾਂ ਨੂੰ ਪਸੰਦ ਹੀ ਨਹੀਂ ਹੈ ਤੁਹਾਡੀ ਗੱਲਾਂ, ਦੇ ਲੀਵ। ਬਟ ਨਵੀਂ ਸਰਕਲ ਜਿਹੜੀ ਆਉਂਦੀ ਹੈ ਉਹ ਤੁਹਾਡੇ ਲੈਵਲ ਤੇ ਹੈ, ਐਂਡ ਤੁਹਾਡੀ ਸੰਗਤ ਬਦਲਣ ਲੱਗ ਜਾਂਦੀ ਹੈ, ਐਂਡ ਆਈ ਥਿੰਕ ਦੈਟਸ ਅ ਗੁੱਡ ਥਿੰਗ। ਜੇ ਅਸੀਂ we want to stay the same all the time, ਫਿਰ why do we grow? Even age wise and education wise, ਅਸੀਂ always grow ਹੋਣਾ ਚਾਹੁੰਦੇ ਹਾਂ। ਸੋ even ਜੇ ਸਾਡੇ friend circle, ਸਾਡੇ ਸੰਗਤ change ਹੁੰਦੀ, it's a good thing। ਅਸੀਂ we don't want to hold on to the past। ਜਿੱਦਾਂ ਜਿੱਦਾਂ ਅਸੀਂ ਬਦਲਦੇ ਉੱਦਾਂ ਸਾਡੇ ਆਊਟਰ ਵੀ ਬਦਲ। ਸੋ ਤੁਹਾਡੇ ਖਿਆਲ ਵਿੱਚ ਇਹ ਜਿਹੜਾ ਸੋਲੀਟਿਊਡ ਹੈ ਜਾਂ ਇਕਾਂਤ ਵਿੱਚ ਪੈਣਾ, ਇਹ ਫਿਰ ਸਾਰਿਆਂ ਲਈ ਜ਼ਰੂਰੀ ਹੈ ਕਿ ਇੰਡੀਵਿਜੂਅਲ ਡਿਪੈਂਡ ਕਰਦਾ ਵੀ ਕਈਆਂ ਲਈ ਜ਼ਰੂਰੀ ਨਹੀਂ ਹੈ ਔਰ ਉਹਨਾਂ ਦਾ ਹੋਰ ਵੀ they can grow without it if they don't want to do this, ਕਿ ਇਹ ਮਸਟ ਹੈਗਾ ਸਾਰਿਆਂ ਲਈ? I think eventually we have to spend time with ourselves, eventually। ਸ਼ੁਰੂਆਤ ਵਿੱਚ ਮੇਬੀ ਨਹੀਂ, ਮੇਬੀ ਤੁਸੀਂ ਜੇ ਤੁਸੀਂ ਹੁਣ ਸਪਿਰਿਚੁਅਲੀ ਗਰੋ ਹੋਣਾ ਚਾਹੁੰਦੇ ਆ, ਰੂਹਾਨੀਅਤ 'ਚ ਵਧਣਾ ਚਾਹੁੰਦੇ ਆ, ਤਾਂ ਟਾਈਮ ਵਿਦ ਸੈਲਫ ਇਜ਼ ਵੈਰੀ ਇੰਪੋਰਟੈਂਟ। ਆਪਣੇ ਆਪ ਨਾਲ ਟਾਈਮ ਸਪੈਂਡ ਕਰਨਾ ਬਹੁਤ ਇੰਪੋਰਟੈਂਟ ਹੈ। ਮੇਬੀ ਤੁਹਾਡੀ ਸ਼ੁਰੂਆਤ ਹੋਊਗੀ, ਤੁਸੀਂ ਸਿਮਰਨ ਕਰ ਰਹੇ ਆ ਜਾਂ ਸੰਗਤ ਕਰ ਰਹੇ ਆ, ਉਹ ਵੀ ਬਹੁਤ ਇੰਪੋਰਟੈਂਟ ਹੈ, ਲਾਈਕ ਇਟਸ ਵੈਰੀ ਵੈਰੀ ਇੰਪੋਰਟੈਂਟ। ਐਂਡ ਆਪਣੇ ਆਪ ਨਾਲ ਟਾਈਮ ਸਪੈਂਡ ਕਰਨਾ ਉਹ ਵੀ ਇੰਪੋਰਟੈਂਟ ਹੈ, ਦੋਨੋਂ ਇਕੁਅਲੀ ਇੰਪੋਰਟੈਂਟ ਹੈ। ਅੱਛਾ, ਇਹ ਮੈਂ ਨੈਕਸਟ ਪੁੱਛਣ ਲੱਗੀ ਸੀ ਨਾ ਕਿ ਜਦੋਂ ਆਪਾਂ ਸਿਮਰਨ ਜਾਂ ਮੈਡੀਟੇਸ਼ਨ ਕਰਦੇ ਹਾਂ ਕਿ ਉਹ ਗਰੁੱਪ ਵਿੱਚ ਕਰਨ ਦਾ ਵੀ ਫਾਇਦਾ ਬਹੁਤ ਫਾਇਦਾ ਹੈ, ਉਹ ਐਕਸਪਰਡਾਈਟਡ ਹੈ ਨਾ, ਸਾਡੀ ਟਰਾਂਸਫਰਮੇਸ਼ਨ ਬਹੁਤ ਛੇਤੀ ਹੋ ਸਕਦੀ ਹੈ ਜਦੋਂ ਤੁਸੀਂ ਗਰੁੱਪ ਇਨਵਾਇਰਮੈਂਟ ਜਾਂ ਸੰਗਤ ਜਾਂ, ਕਿਉਂਕਿ ਉਹ ਐਨਰਜੀ ਐਕਸਪਰਡਾਈਟਡ ਹੈ ਨਾ, ਐਲੀਵੇਟਡ ਹੈ। ਇੰਨੇ ਸੋਲਸ ਇਕੱਠੇ ਬਹਿ ਕੇ ਰੱਬ ਦਾ ਨਾਂ ਲੈ ਰਹੇ ਆ, ਦੀ ਐਨਰਜੀ ਇਜ਼ ਪ੍ਰੋਫਾਊਂਡ, ਤੋ ਦ ਚੇਂਜਸ ਆਰ ਵੈਰੀ ਐਕਸਪਰਡਾਈਟਡ। ਬਟ ਉਹਨਾਂ ਨੂੰ ਡਾਈਜੈਸਟ ਵੀ ਕਰਨਾ ਆ, ਵੀ ਵਾਂਟ ਟੂ ਮੇਕ ਇਟ ਅ ਐਵਰੀਡੇ ਫॉर ਆਵਰ ਲਾਈਫ। ਤਾਂ ਐਵਰੀਡੇ ਸਾਨੂੰ ਉਹ ਅਸਿਮੀਲੇਟ ਕਰਨਾ, ਡਾਈਜੈਸਟ ਕਰਨਾ, ਤਾਂ ਕਿ ਉਹ ਸਾਡੀ ਜ਼ਿੰਦਗੀ, ਸਾਡੀ ਐਨਰਜੀ ਦਾ ਹਿੱਸਾ ਬਣੇ। ਉਹ ਤੁਸੀਂ ਟਾਈਮ ਅਲੋਨ ਕਰਕੇ, ਉਹ ਮੈਡੀਟੇਟਿਵ ਪ੍ਰੈਕਟਿਸਿਸ ਕਰਕੇ, ਉਹ ਤੁਸੀਂ ਆਪਣਾ ਜ਼ਿੰਦਗੀ ਦਾ ਹਿੱਸਾ ਉਹ ਬਣਾ ਸਕਦੇ। ਸੋ ਦੋਨੋਂ ਇਕੁਅਲੀ ਇੰਪੋਰਟੈਂਟ, ਬਹੁਤ ਇੰਪੋਰਟੈਂਟ। ਆਈ ਵਾਸ ਨਾਟ ਜੋ ਕਿਸੇ ਨੂੰ ਵੀ ਮਤਲਬ ਉਹ ਨਹੀਂ ਕਰ ਸਕਦੇ, ਵੀ ਹੈਵ ਟੂ ਡੂ ਬੋਥ, ਦੈਟ ਮੀਨਸ
I think both are important. Yeah. I see. ਸੋ ਆਈ ਥਿੰਕ ਮੇਰੇ ਕੁਐਸਚਨਸ ਤਕਰੀਬਨ ਖਤਮ। ਇੱਕ ਇਹ ਹੈ ਕਿ ਜਦੋਂ ਤੁਹਾਡੇ ਕਈ ਵਾਰੀ ਅੰਦਰੋਂ ਕੋਈ ਅਗਰ ਨੈਗੇਟਿਵ ਜਿਹਨੂੰ ਕਹਿੰਦੇ ਸ਼ੈਡੋ ਸਾਈਡ ਤੁਹਾਡੇ ਕੋਈ ਨੈਗੇਟਿਵ ਚੀਜ਼ਾਂ ਉੱਭਰ ਕੇ ਆ ਜਾਣ, ਕੋਈ ਨੈਗੇਟਿਵ ਥਾਟਸ ਜਾਂ ਨੈਗੇਟਿਵ ਫੀਲਿੰਗਸ, ਫਿਰ ਉਹਨਾਂ ਨੂੰ ਕਿਸ ਤਰ੍ਹਾਂ ਹੈਂਡਲ ਕਰਨਾ ਚਾਹੀਦਾ? Within ਜਦੋਂ ਤੁਸੀਂ ਬਹਿੰਦੇ ਆ ਹਾਂਜੀ, ਇਕੱਲੇ। ਜੇ ਤੁਹਾਡੇ ਕੋਲ ਟੀਚਰ ਹੋਵੇ ਇਟਸ ਦ ਬੈਸਟ। ਗੁਰੂ ਹੋਣਾ ਚਾਹੀਦਾ। ਆਈ ਥਿੰਕ ਜਦੋਂ ਤੁਸੀਂ ਕੋਈ ਵੀ ਸਪਿਰਿਚੁਅਲ ਪ੍ਰੈਕਟਿਸ ਤੇ ਸ਼ੁਰੂਆਤ 'ਚ ਐਂਡ ਈਵਨ ਜਦੋਂ ਤੁਸੀਂ ਡੀਪਰ ਜਾਂਦੇ ਆ, ਫਾਈਂਡ ਅ ਟੀਚਰ। ਕਿਉਂਕਿ ਜਦੋਂ ਤੁਸੀਂ ਗੱਲ ਕੀਤੀ ਸ਼ੈਡੋ ਸਾਈਡ ਦੀ, ਜਾਂ ਜਦੋਂ ਜੇ ਤੁਹਾਨੂੰ ਡਰ ਲੱਗਣ ਲੱਗ ਜਾਂਦਾ, ਉਹ ਤੁਹਾਡਾ ਗੁਰੂ, ਤੁਹਾਡਾ ਟੀਚਰ ਤੁਹਾਨੂੰ ਗਾਈਡ ਕਰ ਸਕਦੇ ਆ ਉਸ ਪ੍ਰੋਸੈਸ 'ਚ। ਹੁੰਦਾ ਆ ਕਈ ਵਾਰੀ ਐਨਰਜੈਟਿਕਲੀ ਹੁੰਦਾ, ਕਈ ਵਾਰੀ ਸਾਡੇ ਅੰਦਰ ਇੰਨੇ ਫੀਅਰ ਬੈਠਾ ਹੁੰਦਾ ਹੈ, ਤਾਂ ਉਹ ਦੈਟ ਟੀਚਰ ਐਂਡ ਦੈਟ ਗੁਰੂ ਕੈਨ ਗਾਈਡ ਯੂ ਥਰੂ ਦੈਟ ਈਜ਼ਲੀ। ਜੇ ਤੁਹਾਡੇ ਕੋਲ ਨਹੀਂ ਕੋਈ ਟੀਚਰ ਔਰ ਗੁਰੂ ਹੈ, then maybe slow and steady wins the race. Slowly ਤੁਸੀਂ ਆਪਣੇ ਆਪ ਨਾਲ ਬੈਠੋ, fear ਆਉਣ ਲੱਗ ਜਾਂਦਾ, ਉਹਦੇ ਬਾਰੇ ਲਿਖੋ, like you know I had this experience, this happened, and then the next day ਫਿਰ ਤੁਸੀਂ ਉਹ ਬੈਠੋ। ਸੋ ਆਪਣੇ ਅੰਦਰੋਂ ਕੱਢਣਾ ਉਹ, we want it out of us, not don't want to keep it in us. So write about it. I think it would help, and a teacher is very important. Yeah. Of course. So in the end, any advice you would like to give about this solitude bare, ekant bare? Anything that you kuch nahi cover hoya, anything that you'd like to say in closing? In closing, I would say start somewhere. ਕਿਤੇ ਸ਼ੁਰੂ ਕਰੋ ਆਪਣੇ ਆਪ ਨੂੰ ਪਛਾਣਨਾ, ਕਿ ਜੇ ਅਸੀਂ ਆਪਣੇ ਆਪ ਨੂੰ ਜਾਣਦੇ ਨਹੀਂ ਹੈ ਤਾਂ ਬੇਸਿਕਲੀ ਸਾਰੀ ਦੁਨੀਆ ਨੂੰ ਜਾਣ ਲਿਆ, ਤਾਂ ਆਪਣੇ ਆਪ ਨੂੰ ਜਾਣਿਆ ਕੋਈ ਜਾਣਿਆ ਨਹੀਂ, ਉਹਦਾ ਕੋਈ ਫਾਇਦਾ ਨਹੀਂ ਹੈ ਐਟ ਦੀ ਐਂਡ ਆਫ ਦ ਡੇ। ਤੋ ਆਪਣੇ ਆਪ ਨੂੰ ਜਾਣਨਾ ਪੈਣਾ ਹੀ ਹੈ ਜੇ ਅਸੀਂ ਰੂਹਾਨੀ ਤਰੱਕੀ ਕਰਨੀ ਹੈ। ਕਿਤੇ ਸ਼ੁਰੂ ਕਰੋ, ਕਿਤੇ ਵੀ ਸ਼ੁਰੂ ਕਰੋ। ਤੁਸੀਂ ਜਾਂ ਬੁੱਕਸ ਰੀਡ ਕਰਨ ਲੱਗ ਜਾਓ, ਜਾਂ ਕੋਈ ਮੈਡੀਟੇਟਿਵ ਪ੍ਰੈਕਟਿਸ ਸ਼ੁਰੂ ਕਰੋ, ਜਾਂ ਕੋਈ ਗੁਰੂ ਲੱਭੋ, ਜਾਂ ਸਾਡੇ ਕਲਾਸਿਸ 'ਚ ਆਓ, ਕਿਤੇ ਨਾ ਕਿਤੇ ਸ਼ੁਰੂ ਕਰ ਲਓ। ਇਹ ਨਹੀਂ ਹੈਗਾ ਫਿਰ ਤੁਸੀਂ ਸੋਚੋ ਕਿ ਮੈਂ 2 ਘੰਟੇ ਲਗਾਤਾਰ ਮੈਡੀਟੇਟ ਕਰਨਾ, ਇਹ ਨਾ ਆਸ ਰੱਖੋ। ਜਸਟ ਸੇ ਲਾਈਕ ਓਕੇ, ਬਾਈਟ ਸਾਈਜ਼ ਪੀਸਿਸ। ਅੱਜ ਤੁਸੀਂ ਸ਼ੁਰੂ ਕਰ ਲਓ, ਫਿਰ ਅੱਧਾ ਘੰਟਾ ਰੋਜ਼ ਨੇਚਰ 'ਚ ਜਾਣਾ। ਥੈਂਕ ਯੂ ਸੁਖੀ ਜੀ। ਜੀਵਨ ਵਿੱਚ ਅੱਜ ਲੋਕਾਂ ਦੇ ਬਹੁਤ ਸਟ੍ਰੈਸ ਹੈਗਾ, ਸਭ ਕੁਝ ਹੋਣ ਦੇ ਬਾਵਜੂਦ ਅੰਦਰੋਂ ਅਸੀਂ ਖਾਲੀ ਹੈਗੇ ਹਾਂ, ਅਤੇ ਇਸ ਵਾਸਤੇ ਜੋ ਸੁਖੀ ਜੀ ਇਹ ਕੈਂਪਸ ਲਾਉਂਦੇ ਨੇ, ਉਹਦੇ ਵਿੱਚ ਇੱਕ ਟਰਾਂਸਫਰਮੇਸ਼ਨ ਹੋ ਸਕਦੀ ਹੈ ਜੇਕਰ ਅਸੀਂ ਚਾਹੀਏ, ਕਿਉਂਕਿ ਇੱਕ ਚੰਗਾ ਮਾਹੌਲ ਮਿਲਦਾ ਹੈ ਅਤੇ ਉਹ ਗਿਆਨ ਮਿਲਦਾ ਹੈ ਜਿਸ ਨਾਲ ਕਿ ਅਸੀਂ ਆਪਣੇ ਆਪ ਨੂੰ ਸੈਲਫ ਐਨਾਲਾਈਜ਼ ਕਰ ਸਕਦੇ ਹਾਂ ਅਤੇ ਨਾਲ ਆਪਣੇ ਆਪ ਨੂੰ ਐਲੀਵੇਟ ਕਰ ਸਕਦੇ ਹਾਂ। ਸੋ ਮੈਂ ਬੇਨਤੀ ਕਰਾਂਗਾ ਕਿ ਜ਼ਰੂਰ ਇਹ ਜਿਹੜੇ ਕੈਂਪਸ ਲਾਉਂਦੇ ਨੇ ਉਸ ਵਿੱਚ ਆ ਕੇ ਤੁਸੀਂ ਫਾਇਦਾ ਲਓ। ਮੈਨੂੰ ਵੀ ਮੌਕਾ ਮਿਲਿਆ ਉੱਥੇ ਜਾਣ ਦਾ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈਗਾ। ਐਂਡ ਸਿੱਖਿਆ ਗੁਰ ਵਿਚਾਰ ਅਸੀਂ ਕਹਿੰਦੇ ਕਿ ਹਮੇਸ਼ਾ ਹੀ ਸਿੱਖਣਾ ਚਾਹੀਦਾ ਸਾਨੂੰ, ਤੇ ਸਿੱਖ ਕੇ ਆਪਣੇ ਜੀਵਨ ਵਿੱਚ ਪਰਿਵਰਤਨ ਲਿਆਈਏ, ਤਾਂ ਕਿ ਨਾ ਸਿਰਫ ਆਪਣੇ ਘਰਾਂ ਵਿੱਚ ਇੱਕ ਸੁਖਾਵਾਂ ਮਾਹੌਲ ਬਣਾਈਏ, ਬਲਕਿ ਸਮਾਜ ਨੂੰ ਵੀ ਅਸੀਂ ਕੁਝ ਬਿਹਤਰ ਦੇ ਸਕੀਏ।